पर्यावरण की जान की फिक्र करें, आप डिस्टेंस बना के चलें, साफ सफाई पे ध्यान दें, ये बहुत जरूरी है। आप देख रहे हैं कि हमने किस तरह से कपड़े पहने हैं, ये कपड़े पहन के मरीज की सेवा करना बहुत कठिन होता है, अंदर इतना पसीना आ रहा है क्योंकि हम लोग अपनी टीम के साथ लगे हुए हैं। तो कृपया करके आप पार्टी ना मनाएं, जन्मदिन बर्थडे ना मनाएं, कृपया ध्यान दें, आप जितना डिस्टेंस रखेंगे उतना मेडिकल स्टाफ सेफ रहेगा। मेरा हाथ जोड़ के आपसे निवेदन है कि प्लीज प्लीज जो भी सरकार पालन करवा रही है कोरोना को लेकर, उसको माने, उसको फॉलो करें, उसको मजाक में ना लें। अभी भी देखने में आ रहा है कि चाय के ठेले में सब लोग खड़े हुए हैं, कई लाइन भी एक के दूसरे पीछे एक के पीछे खड़े हैं, कृपया करके हाथ जोड़ के मेरा सबसे निवेदन है कि डिस्टेंस बनाएं, अपने हाथ साफ रखें और अपने आप को जितना हो सके एक दूसरे से दूर रखें, चाहे फैमिली हो, चाहे परिवार हो, चाहे दोस्त हो, अभी जितनी भी भावना है, प्यार है, स्नेह है, सब खत्म करें। धन्यवाद आपका। वाहेगुरु जी का खालसा, वाहेगुरु जी की फतेह। मैं इंजीनियर गुरप्रीत सिंह थिंद, प्रेजिडेंट जन कल्याण वेलफेयर सोसाइटी पटियाला, एक बहुत ही जरूरी अपील करना चाहना पूरे पटियाला वासियों नूं कि एक जो बीमारी, जो वायरस करोना वायरस पूरे पंजाब विच, पूरे इंडिया दे विच छाया होया, जिसका बहुत ज़्यादा डर है, होगा भी है, डर भी है, जो है कई केसेस आ चुके हैं। मैं अपील करना चाहता पटियाला वासियों नूं, पूरे देश वासियों नूं कि अपने घरां दे विच ही रहो, कि जिवें यह प्रशासन नूं मजबूर ना करो कि वह तुहाडे ते डंडा चुकण। एक दिन का कर्फ्यू लग्या सी, ठीक रहा सारा पटियाला वासी भी, पूरे पंजाब च ठीक रहा माहौल। अगले दिन ही लोगों का कई तमाशगीर हैं, कई हुल्लड़बाजी करने वाले मुंडे बाहर निकले गलियां मोहल्लों के, उन्होंने बहुत कहना ही चाहिए, बड़े दुख हो के कह रहे हैं, बड़ा गंद पाया उन्होंने, जिहड़ियां उन्होंने कारण ही जिहड़ियां डेयरियां, जिहड़ी जरूरी करियाने दी दुकानां सारियां उन्होंने करके बंद हो गईयां। प्रशासन नूं ठोस कदम चक्कना पिया, तो उपरों भी ऑर्डर आए, तो हुण उह डांगा पै रहियां उन्हां नूं। ये उन्हां दी अपनी ही नाकामी है बंदे दी, जिहड़े ये नहीं सोचते हैगे, ये जिम्मेवार नागरिक वाला काम नहीं करिया इन्होंने, जिस कारण पूरे देश नूं, पूरे पंजाब नूं यह भुगतना पै रहा है। तो हुण कर्फ्यू का माहौल बनिया होया, तो हले भी बेनती करते हैं कि हले भी प्रशासन का साथ दो, सरकार का साथ दो, कि कोई भी यह जहा काम ना करो कि बाहर जाके हुल्लड़बाजी करो, नहीं तो सरकार ने पूरे ऑर्डर दिते हुए हैं, डांगा पैणगियां। तुसीं आप ही यह डराना जरूरी है, क्योंकि कई लत्तां दे भूत हैं जिहड़े वह डंडे नाल ही मानते हैं, जुत्तियां नाल ही मानते हैं। तो हुण अपील करते हैं हाथ जोड़ के कि हले भी सुधर जाओ, यह नुकसान अपना ही है, अपने लोगों का ही है। बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋਨਾ ਵਾਇਰਸ ਬੜਾ ਸੀਰੀਅਸ ਹੈ, ਇਹਦੇ 'ਚ ਇਹਨਾਂ ਕਰਕੇ ਸਾਰੇ ਸ਼ਹਿਰ ਵਾਸੀਆਂ ਨੇ, ਸਾਰੇ ਪੰਜਾਬੀਆਂ ਨੇ, ਕਿਉਂਕਿ ਮੈਕਸੀਮਮ ਪ੍ਰੋਫਿਟ ਕੀਤਾ ਜਾਵੇ, ਗੱਲ ਜਿੰਨਾ ਆਪਾਂ ਆਪਣੇ ਆਪ ਨੂੰ ਪਾਸੇ ਰੱਖਾਂਗੇ ਉਹਨਾਂ ਦੇ ਵਿਕਾਸ। ਸਰ ਪੰਜਾਬ ਦੇ ਵਿੱਚ ਵੀ ਕਰਫਿਊ ਲਗਾ ਦਿੱਤਾ ਗਿਆ ਸਰ, ਔਰ ਦੋ ਵਜੇ ਤੋਂ ਬਾਅਦ ਸਰ ਸ਼ਰਾਬ ਦੇ ਠੇਕੇ ਖੁੱਲ੍ਹੇ, ਉਹਨਾਂ ਖਿਲਾਫ ਵੀ ਕੋਈ ਕਾਰਵਾਈ? ਸਭ ਕੁਛ ਬੰਦ ਹੋ ਗਿਆ, ਠੇਕੇ ਖੁੱਲ੍ਹੇ ਆ ਸਰ, ਮੈਂ ਸਰ ਬੇਨਤੀ ਕਰ, ਸਭ ਕੁਛ ਬੰਦ ਹੋ ਰਿਹਾ, ਦੋ ਵਜੇ ਤੋਂ ਬਾਅਦ ਸਰ ਇਹ ਕਿਤਨੀ ਤਾਰੀਖ ਤੱਕ ਬਣਾਇਆ ਗਿਆ? ਫਿਲਹਾਲ ਅਭੀ ਆਏ ਹੈ, ਡਿਟੇਲ ਆਰਡਰ ਆ ਜਾਏਗਾ। ਆਗੇ ਵੀ ਬੜ ਸਕਤਾ ਹੈ ਸਰ?
ਆਲ ਡਿਪੈਂਡਸ, ਇਹ ਡਿਪੈਂਡ ਕਰਦਾ ਕਿ ਕਿੰਨਾ ਕਿੰਨਾ ਇਹ ਖਤਰਾ, ਜਿਹਦੇ ਨਾਲ ਜੁੱਤੀ ਕੰਟਰੋਲ ਹੋ ਜਾਏਗਾ ਤਾਂ ਆਪਣੇ ਆਪ ਗਵਰਨਮੈਂਟ ਲੈ ਸਕਦਾ। ਓਕੇ, ਠੀਕ ਹੈ। ਲੋਕ ਆਪਣੇ ਘਰੇ ਰਹਿਣ, ਬਜ਼ੁਰਗਾਂ ਨੂੰ ਆਪਣੇ ਬੱਚਿਆਂ ਨੂੰ ਨਾਲ ਰੱਖਣ, ਜਦ ਤੱਕ ਪ੍ਰਸ਼ਾਸਨ ਤੁਹਾਡੇ ਨਾਲ ਖੜਾ, ਬਾਰ ਬਾਰ ਅਸੀਂ ਅਪੀਲ ਕਰੀ ਜਾਂਦੇ, ਮਤਲਬ ਰਿਵਰਸ ਹੋ ਕੇ ਸਾਨੂੰ ਕਾਰਵਾਈ ਕਰਨੀ ਪਏਗੀ ਔਰ ਅਸੀਂ ਕਰਾਂਗੇ ਵੀ ਜੀ। ਜੈਸੇ ਯੰਗਸਟਰ ਹੈ ਜੋ ਕਾਫੀ ਬਾਹਰ ਆ ਰਹੇ ਹੈ ਸਕੂਟਰ ਬਾਈਕ ਪਰ, ਅਗਰ ਜਿੱਥੇ ਵੀ ਸਾਨੂੰ ਦੱਸ ਦਿਓ ਫਿਰ ਇੱਕ ਜਗ੍ਹਾ ਝੁੰਡ ਮਿਲ ਰਿਹਾ, ਆਪਾਂ ਪਰਚਾ ਕਰਕੇ ਪਾਸੇ ਕਰਾਂਗੇ ਜੀ ਇਹਨਾਂ ਨੂੰ। ਅਸੀਂ ਆਪ ਅਵੇਅਰ ਨਹੀਂ ਹੋਵਾਂਗੇ ਉਹਨਾਂ ਜਿਕਰ ਮਤਲਬ ਬੰਦ ਨਹੀਂ ਹੋਣਾ, ਹੁਣ ਅਸੀਂ ਬੜੀ ਸਖਤੀ ਨਾਲ ਸਵੇਰ ਤੋਂ ਮੈਂ ਅਤੇ ਡਿਪਟੀ ਕਮਿਸ਼ਨਰ ਸਾਹਿਬ ਨਿਕਲੇ ਵੀ ਅਸੀਂ ਇਹਨੂੰ ਬੰਦ ਕਰਾਵਾਂਗੇ। ਜਾਂ ਕੋਈ ਖਾਣ ਪੀਣ ਦੇ ਸਮਾਨ ਵਸਤੂ ਚਾਹੀਦੀ ਹੈ, ਜਿਸ ਤਰੀਕੇ ਦੇ ਨਾਲ ਆਪਾਂ ਉਹਨੇ ਭੀੜ ਕਰਕੇ ਖੜ੍ਹਦੇ ਹਾਂ ਇਹ ਬਿਲਕੁਲ ਨਹੀਂ ਕਰਨੀ। ਇੱਕ ਇੱਕ ਮੀਟਰ ਦਾ ਘੱਟੋ ਘੱਟ ਫਾਸਲਾ ਆਪਣੇ ਵਿੱਚ ਰੱਖੋ, ਜਿਵੇਂ ਪਿੱਛੇ ਦੁਕਾਨਾਂ 'ਤੇ ਅਸੀਂ ਦੇਖਿਆ ਇੱਕ ਇੱਕ ਦੁਕਾਨ ਦੇ ਬਾਹਰ ਚਾਰ ਚਾਰ ਬੰਦੇ ਇਕੱਠੇ ਖੜ੍ਹਦੇ ਹਾਂ ਆਪਾਂ, ਬਿਲਕੁਲ ਇਸ ਚੀਜ਼ ਦਾ ਗੁਰੇਜ਼ ਕਰੋ। ਘੱਟੋ ਘੱਟ ਜੇ ਅਸੀਂ ਸਮਾਨ ਲੈਣਾ ਤਾਂ ਇੱਕ ਇੱਕ ਮੀਟਰ ਦਾ ਆਪਣਾ ਫਰਕ ਰੱਖ ਸਕਦੇ ਹਾਂ, ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਬੜਾ ਥੋੜ੍ਹਾ ਜਿਹਾ ਜਿਹੜਾ ਖਿਆਲ ਰੱਖਣ ਦੇ ਨਾਲ ਅਸੀਂ ਬਹੁਤ ਵੱਡੀ ਵਿਪਤਾ ਤੋਂ ਬਚ ਸਕਦੇ ਹਾਂ। ਇਸੇ ਤਰੀਕੇ ਦੇ ਨਾਲ ਜਿਹੜੀ ਸਵੇਰੇ ਸਫਾਈ ਦੇ ਸਮੇਂ 8 ਤੋਂ ਲੈ ਕੇ 10 ਵਜੇ ਤੱਕ ਜਿਹੜੇ ਅੰਡਰਗਰਾਊਂਡ ਡਸਟਬਿਨ ਆ ਉਹਦੇ ਵਿੱਚ ਹੀ ਕੂੜਾ ਪਾਓ, ਉਸ ਤੋਂ ਬਿਨਾਂ ਕੂੜਾ ਜਿਹੜਾ ਹੈਗਾ ਆਪਣੇ ਘਰ ਸੰਭਾਲ ਕੇ ਰੱਖੋ। 10 ਵਜੇ ਤੋਂ ਲੈ ਕੇ ਅਗਲੇ ਦਿਨ ਸਵੇਰੇ 8 ਵਜੇ ਤੱਕ ਤੁਸੀਂ ਇੰਤਜ਼ਾਰ ਕਰੋ, ਇਹ ਨਹੀਂ ਕਿ 24 ਘੰਟੇ ਆਪਾਂ ਹਰ ਟਾਈਮ ਉੱਥੇ ਜਾ ਕੇ ਗੇਰਦੇ ਰਹੀਏ ਅਤੇ ਕੂੜੇ ਦੇ ਢੇਰ ਲੱਗੇ ਰਹਿਣ। ਜਿਸ ਦਿਨ ਛੁੱਟੀ ਹੈ ਸ਼ਨੀਵਾਰ ਐਤਵਾਰ ਉਸ ਦਿਨ ਦਾ ਕੂੜਾ ਆਪਾਂ ਆਪਣੇ ਘਰਾਂ ਦੇ ਵਿੱਚ ਰੱਖੀਏ। ਜਿਹੜੇ ਲੋਕ ਘਰਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਮਾਨ ਬਣਾਉਂਦੇ ਹਨ, ਕੋਈ ਜੁੱਤੀਆਂ ਦਾ ਕੰਮ ਹੈ ਕਿਸੇ ਦਾ, ਸਿਹਰੇ ਦਾ, ਕਿਸੇ ਦਾ ਪਰਾਂਦੇ ਦਾ, ਕਿਸੇ ਦਾ ਡੱਬੇ ਦਾ, ਕਿਸੇ ਦਾ ਹੋਰ ਰੋਟੀ ਬਣਾਉਣ ਦਾ ਕੋਈ ਵੀ ਹੈ, ਜਿਹੜਾ ਉਹਦਾ ਵੇਸਟ ਹੈ, ਜਿਹੜਾ ਉਹਦਾ ਫਾਲਤੂ ਸਮਾਨ ਹੈ, ਉਹਨੂੰ ਆਪਣੇ ਘਰ ਦੇ ਵਿੱਚ ਰੱਖਣ, ਨਾ ਕਿ ਉਸਨੂੰ ਬਾਹਰ ਜਾ ਕੇ ਖੰਡਾਇਆ ਜਾਵੇ। ਅੱਜ ਬਹੁਤ ਵੱਡੀ ਸਾਡੇ ਸਫਾਈ ਸੇਵਕ ਜਿਹੜੇ ਹਨ ਸ਼ਹਿਰ ਦੇ ਵਿੱਚ ਸੇਵਾ ਕਰ ਰਹੇ ਹਨ, ਸਾਡੇ ਜਿਹੜੇ ਖਾਣ ਪੀਣ ਦੇ ਜਿਹੜੀ ਸਮਾਨ ਚਾਹੀਦਾ ਉਹਦੇ ਵਾਸਤੇ ਵੀ ਲੋਕ ਅੱਜ ਬਾਜ਼ਾਰ ਦੇ ਵਿੱਚ ਹਨ, ਸਾਡੇ ਜਿਹੜੇ ਡਾਕਟਰ, ਨਰਸ, ਹਰੇਕ ਤਰ੍ਹਾਂ ਦੀ ਜਿਹੜੀ ਸਿਹਤ ਦੇ ਪ੍ਰਤੀ ਜ਼ਿੰਮੇਵਾਰੀ ਹੈ, ਸਾਡੇ ਸਮੂਹ ਜਿਹੜੇ ਸਰਕਾਰ ਦੇ ਲੋਕ ਸੜਕਾਂ ਦੇ ਉੱਪਰ ਹਨ, ਸਾਡੀ ਪੁਲਿਸ ਸਾਡੀ ਨਾਲ ਹੈ। ਮੈਂ ਉੱਥੇ ਆਪਣੇ ਸ਼ਹਿਰ ਵਾਸੀਆਂ ਦੇ ਅੱਗੇ ਵੀ ਬੇਨਤੀ ਕਰਦਾ ਹਾਂ, ਕਿਰਪਾ ਕਰਕੇ ਥੋੜ੍ਹਾ ਜਿਹਾ ਜੇ ਅਸੀਂ ਸਮਾਨ ਲੈਣ ਜਾਣਾ, ਖਾਣ ਪੀਣ ਦਾ ਕੋਈ ਸਮਾਨ ਚਾਹੀਦਾ, ਤਾਂ ਅਸੀਂ ਘੱਟੋ ਘੱਟ ਆਪਣਾ 1 ਮੀਟਰ ਦਾ ਫਰਕ ਰੱਖੀਏ। ਇਹਨਾਂ ਚੀਜ਼ਾਂ ਦੀ ਮੈਂ ਆਸ ਕਰਦਾ ਹਾਂ।